ਫਰਸਟ ਜਾਵਾ ਪ੍ਰੋਗਰਾਮ ਦੀ ਜਾਣ ਪਛਾਣ ਦੱਸਣ ਵਾਲੇ ਇਸ ਟਿਊਟੋਰਿਅਲ ਵਿੱਚ ਤੁਹਾਡਾ ਸਵਾਗਤ ਹੈ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਾਂਗੇ ਇੱਕ ਸਰਲ ਜਾਵਾ ਪ੍ਰੋਗਰਾਮ ਬਣਾਉਣਾ, ਪ੍ਰੋਗਰਾਮ ਕੰਪਾਇਲ ਕਰਨਾ, ਪ੍ਰੋਗਰਾਮ ਰਨ ਕਰਨਾ ਅਤੇ ਜਾਵਾ ਵਿੱਚ ਵਰਤੇ ਜਾਣ ਵਾਲੇ ਨਾਮਕਰਨ ਦੇ ਪ੍ਰਯੋਗ ਦੇ ਬਾਰੇ ਵਿੱਚ। ਇੱਥੇ ਅਸੀਂ ਉਬੁੰਟੂ ਵਰਜਨ 11.10 ਅਤੇ JDK 1.6 ਦੀ ਵਰਤੋਂ ਕਰ ਰਹੇ ਹਾਂ। ਇਸ ਟਿਊਟੋਰਿਅਲ ਦੇ ਇਸਤੇਮਾਲ ਲਈ ਤੁਹਾਡੇ ਸਿਸਟਮ ਉੱਤੇ JDK 1.6 ਇੰਸਟਾਲ ਹੋਣਾ ਜ਼ਰੂਰੀ ਹੈ। ਜੇਕਰ ਨਹੀਂ ਤਾਂ ਸਬੰਧਤ ਟਿਊਟੋਰਿਅਲ ਲਈ ਸਾਡੀ ਵਿਖਾਈ ਗਈ ਵੈਬਸਾਈਟ ਉੱਤੇ ਜਾਓ। ਠੀਕ ਹੈ, ਹੁਣ ਆਪਣਾ ਪਹਿਲਾ ਜਾਵਾ ਪ੍ਰੋਗਰਾਮ ਲਿਖੋ। ਉਸ ਦੇ ਲਈ ਤੁਹਾਨੂੰ ਟਰਮਿਨਲ ਅਤੇ ਟੈਕਸਟ ਐਡੀਟਰ ਦੀ ਜ਼ਰੂਰਤ ਹੋਵੇਗੀ। ਮੈਂ ਮੇਰੇ ਟੈਕਸਟ ਐਡੀਟਰ ਦੇ ਰੂਪ ਵਿੱਚ gedit ਦੀ ਵਰਤੋਂ ਕਰ ਰਿਹਾ ਹਾਂ। ਟੈਕਸਟ ਐਡੀਟਰ ਵਿੱਚ ਅਸੀਂ ਪਹਿਲਾਂ ਹੈਲੋਵਰਲਡ ਕਲਾਸ ਬਣਾਉਂਦੇ ਹਾਂ। ਇਸ ਲਈ ਟਾਈਪ ਕਰੋ ਕਲਾਸ ਹੈਲੋਵਰਲਡ। ਹੈਲੋਵਰਲਡ ਕਲਾਸ ਦਾ ਨਾਮ ਹੈ ਅਤੇ ਓਪਨ ਕਰਲੀ ਬਰੈਕੇਟ, enter ਕਰੋ ਅਤੇ ਕਲੋਜ ਕਰਲੀ ਬਰੈਕੇਟ। ਇਸ ਦੋ ਕਰਲੀ ਬਰੈਕੇਟ ਦੇ ਵਿੱਚ ਦਾ ਕੋਡ ਕਲਾਸ ਹੈਲੋਵਰਲਡ ਨਾਲ ਸੰਬੰਧਿਤ ਹੋਵੇਗਾ। ਹੁਣ ਉੱਤੇ ਸੇਵ ਆਇਕਨ ਉੱਤੇ ਕਲਿਕ ਕਰੋ ਅਤੇ ਫਾਇਲ ਸੇਵ ਕਰਦੇ ਹਾਂ। ਲਗਾਤਾਰ ਫਾਇਲ ਸੇਵ ਕਰਨਾ ਇੱਕ ਵਧੀਆ ਕੰਮ ਹੈ। ਹੁਣ ਸੇਵ ਐਜ਼ ਡਾਇਲਾਗ ਬਾਕਸ ਖੁੱਲਦਾ ਹੈ। ਤੁਸੀਂ ਆਪਣੀ ਫਾਇਲ ਕਿੱਥੇ ਸੇਵ ਕਰਨੀ ਹੈ, ਉਸ ਥਾਂ ਨੂੰ ਬਰਾਉਜ ਕਰੋ। ਇੱਥੇ ਮੈਂ ਹੋਮ ਡਾਇਰੇਕਟਰੀ ਵਿੱਚ ਇੱਕ ਫੋਲਡਰ ਬਣਾਉਂਦਾ ਹਾਂ। ਇਸ ਨੂੰ ਡੇਮੋ ਦਾ ਨਾਂ ਦਿਓ ਅਤੇ enter ਦਬਾਓ। ਫਿਰ ਇਸ ਫੋਲਡਰ ਦੇ ਅੰਦਰ ਅਸੀਂ ਫਾਇਲ ਨੂੰ ਸੇਵ ਕਰਾਂਗੇ। ਨਾਮੇ ਟੈਕਸਟ ਬਾਕਸ ਵਿੱਚ ਕਲਾਸ ਦਾ ਨਾਮ ਟਾਈਪ ਕਰੋ। ਜਾਵਾ ਵਿੱਚ ਕਲਾਸ ਅਤੇ ਫਾਇਲ ਦਾ ਨਾਮ ਇੱਕ ਹੀ ਹੋਣਾ ਚਾਹੀਦਾ ਹੈ। ਯਾਦ ਰੱਖੋ ਕਿ ਅਸੀਂ ਹੈਲੋਵਰਲਡ ਕਲਾਸ ਬਣਾਇਆ ਹੈ। ਇਸ ਲਈ ਅਸੀਂ helloworld.java ਦੇ ਰੂਪ ਵਿੱਚ ਫਾਇਲ ਸੇਵ ਕਰਦੇ ਹਾਂ। ਜਾਵਾ ਫਾਇਲ ਨੂੰ .java ਫਾਇਲ ਐਕਸਟੈਂਸ਼ਨ ਦਿੱਤਾ ਗਿਆ ਹੈ। ਫਿਰ ਸੇਵ ਬਟਨ ਉੱਤੇ ਕਲਿਕ ਕਰੋ। ਹੁਣ ਫਾਇਲ ਸੇਵ ਹੋ ਗਈ ਹੈ। ਕਲਾਸ ਦੇ ਅੰਦਰ ਅਸੀਂ ਮੇਨ ਮੇਥਡ ਲਿਖਾਂਗੇ। ਇਸ ਲਈ ਟਾਈਪ ਕਰੋ ਪਬਲਿਕ ਸਟੈਟਿਕ ਵੋਇਡ ਮੇਨ ਪੈਰੇਂਥੀਸਿਸ ਵਿੱਚ ਪੈਰੇਂਥੀਸਿਸ ਸਟ੍ਰਿੰਗ arg ਸਕੁਏਰ ਬਰੈਕੇਟ ਵਿੱਚ। ਮੇਨ ਫੰਕਸ਼ਨ ਪ੍ਰੋਗਰਾਮ ਦੇ ਸ਼ੁਰੂਆਤੀ ਪੁਆਇੰਟ ਨੂੰ ਪ੍ਰਦਰਸ਼ਿਤ ਕਰਦਾ ਹੈ। ਅਸੀਂ ਆਉਣ ਵਾਲੇ ਟਿਊਟੋਰਿਅਲ ਵਿੱਚ ਪਬਲਿਕ ਸਟੈਟਿਕ ਵੋਇਡ ਅਤੇ ਸਟ੍ਰਿੰਗ ਦਾ ਵਰਣਨ ਕਰਾਂਗੇ। ਇੱਕ ਵਾਰ ਫਿਰ ਕਰਲੀ ਬਰੈਕੇਟ ਖੋਲੋ, enter ਦਬਾਓ ਅਤੇ ਕਲੋਜ ਕਰਲੀ ਬਰੈਕੇਟ। ਦੋ ਕਰਲੀ ਬਰੈਕੇਟਸ ਦੇ ਵਿਚਕਾਰ ਦਾ ਕੋਡ ਮੇਨ ਮੇਥਡ ਨਾਲ ਸੰਬੰਧਿਤ ਹੈ। ਹੁਣ ਅਸੀਂ ਟਰਮਿਨਲ ਉੱਤੇ ਲਾਈਨ ਡਿਸਪਲੇ ਲਈ ਇੱਕ ਕੋਡ ਲਿਖਾਂਗੇ। ਸੋ ਮੇਨ ਮੇਥਡ ਦੇ ਅੰਦਰ ਟਾਈਪ ਕਰੋ ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਪੈਰੇਂਥੀਸਿਸ ਸੇਮੀਕੋਲਨ। ਇਹ ਲਾਇਨ ਪ੍ਰਿੰਟ ਕਰਨ ਲਈ ਸਟੇਟਮੇਂਟ ਹੈ। ਸੇਮੀਕੋਲਨ ਦੀ ਵਰਤੋ ਲਕੀਰ ਨੂੰ ਖ਼ਤਮ ਕਰਨ ਲਈ ਕੀਤੀ ਗਈ ਹੈ। ਹੁਣ ਜਾਵਾ ਨੂੰ ਜੋ ਪ੍ਰਿੰਟ ਕਰਨਾ ਹੈ ਉਸ ਲਈ ਕਹਿੰਦੇ ਹਾਂ। ਸੋ ਪੈਰੇਂਥੀਸਿਸ ਦੇ ਅੰਦਰ ਡਬਲ ਕੋਟਸ ਵਿੱਚ ਟਾਈਪ ਕਰੋ ਮਾਈ ਫਰਸਟ ਜਾਵਾ ਪ੍ਰੋਗਰਾਮ ਏਕਸਕਲੇਮੇਸ਼ਨ ਮਾਰਕ। ਸੇਵ ਆਇਕਨ ਉੱਤੇ ਕਲਿਕ ਕਰਕੇ ਫਾਇਲ ਸੇਵ ਕਰੋ। ਟਰਮਿਨਲ ਉੱਤੇ ਜਾਓ। ਯਕੀਨੀ ਕਰੋ ਕਿ ਤੁਸੀਂ ਉਸ ਡਾਇਰੇਕਟਰੀ ਵਿੱਚ ਹੋ ਜਿੱਥੇ ਤੁਸੀਂ ਆਪਣਾ helloworld.java ਸੇਵ ਕੀਤਾ ਹੈ। ਯਾਦ ਰੱਖੋ ਕਿ ਮੈਂ ਆਪਣੀ ਹੋਮ ਡਾਇਰੇਕਟਰੀ ਵਿੱਚ ਹਾਂ। ਇਸ ਲਈ ਟਾਈਪ ਕਰੋ cd ਸਪੇਸ ਡੇਮੋ, enter ਦਬਾਓ। ਅਸੀਂ ਵੇਖਦੇ ਹਾਂ helloworld.java
ਫਾਇਲ ਡੇਮੋ ਫੋਲਡਰ ਵਿੱਚ ਮੌਜੂਦ ਹੈ। ਇਸ ਫਾਇਲ ਨੂੰ ਕੰਪਾਇਲ ਕਰੋ ਅਤੇ ਟਾਈਪ ਕਰੋ ਜਾਵਾਕ ਸਪੇਸ ਹੈਲੋਵਰਲਡ ਡੋਟ ਜਾਵਾ ਅਤੇ enter ਦਬਾਓ। ਇਹ ਸਾਡੀ ਬਣਾਈ ਹੋਈ ਫਾਇਲ ਨੂੰ ਕੰਪਾਇਲ ਕਰਦਾ ਹੈ। ਠੀਕ ਹੈ, ਅਸੀਂ ਵੇਖ ਸਕਦੇ ਹਾਂ ਫਾਇਲ ਬਿਨਾਂ ਕਿਸੇ ਐਰਰ ਦੇ ਕੰਪਾਇਲ ਕੀਤੀ ਗਈ ਹੈ। ਅਸੀਂ ਵੇਖ ਸਕਦੇ ਹਾਂ helloworld.class ਫਾਇਲ ਬਣ ਗਈ ਹੈ। ਇਹ ਫਾਇਲ ਕਿਤੇ ਵੀ ਰਨ ਹੋ ਸਕਦੀ ਹੈ, ਕਿਸੇ ਵੀ ਆਪਰੇਟਿੰਗ ਸਿਸਟਮ ਉੱਤੇ। ਨਾਲ ਹੀ ਸਾਨੂੰ ਜਾਵਾ ਕੰਪਾਈਲਰ ਦੀ ਵੀ ਜ਼ਰੂਰਤ ਨਹੀਂ ਹੈ। ਇਸ ਲਈ ਜਾਵਾ ਬਾਰੇ ਠੀਕ ਹੀ ਕਿਹਾ ਗਿਆ ਹੈ। ਇੱਕ ਵਾਰ ਬਣਾਓ ਅਤੇ ਕਈ ਵਾਰ ਰਨ ਕਰੋ। ਸੋ ਸਫਲ ਕੰਪਾਈਲੇਸ਼ਨ ਦੇ ਬਾਅਦ ਕਮਾਂਡ ਦੀ ਵਰਤੋਂ ਕਰਕੇ ਪ੍ਰੋਗਰਾਮ ਰਨ ਕਰੋ। ਜਾਵਾ ਇਸ ਵਾਰ C ਨਹੀਂ ਸਪੇਸ ਹੈਲੋ ਵਰਲਡ ਅਤੇ ਡੋਟ ਜਾਵਾ ਨਹੀਂ ਐਕਸਟੈਂਸ਼ਨ ਅਤੇ enter ਦਬਾਓ। ਤੁਹਾਨੂੰ ਮਾਈ ਫਰਸਟ ਜਾਵਾ ਪ੍ਰੋਗਰਾਮ ਆਉਟਪੁਟ ਮਿਲੇਗਾ। ਇਸ ਲਈ ਅਸੀਂ ਆਪਣਾ ਪਹਿਲਾ ਜਾਵਾ ਪ੍ਰੋਗਰਾਮ ਲਿਖ ਲਿਆ ਹੈ। ਐਡੀਟਰ ਉੱਤੇ ਵਾਪਸ ਜਾਓ। ਹੁਣ ਸੇਮੀਕੋਲਨ ਮਿਟਾਓ ਜੋ ਸਟੇਟਮੇਂਟ ਦੇ ਅਖੀਰ ਵਿੱਚ ਹੈ। ਸੇਵ ਆਇਕਨ ਉੱਤੇ ਕਲਿਕ ਕਰੋ। ਟਰਮਿਨਲ ਉੱਤੇ ਵਾਪਸ ਜਾਓ। ਜਾਵਾਕ helloworld ਡੋਟ ਜਾਵਾ ਕਮਾਂਡ ਰਨ ਕਰੋ। ਕੰਪਾਈਲਰ ਇੱਕ ਐਰਰ ਦਿੰਦਾ ਹੈ A semicolon is expected on the 5th line। ਅਪ ਐਰੋ ਐਰਰ ਸਟੇਟਮੇਂਟ ਦਰਸਾਉਂਦਾ ਹੈ। ਐਡੀਟਰ ਉੱਤੇ ਵਾਪਸ ਜਾਓ। ਜਾਵਾ ਵਿੱਚ ਸਾਰੇ ਸਟੇਟਮੇਂਟ ਸੇਮੀਕੋਲਨ ਦੇ ਨਾਲ ਖ਼ਤਮ ਹੁੰਦੇ ਹਨ। ਸੋ ਪੰਜਵੀਂ ਲਾਈਨ ਉੱਤੇ ਜਾਓ ਅਤੇ ਸੇਮੀਕੋਲਨ ਜੋੜੋ। ਸੇਵ ਆਇਕਨ ਉੱਤੇ ਕਲਿਕ ਕਰੋ। ਇਹ ਜ਼ਰੂਰੀ ਹੈ ਕਿ ਕੰਪਾਇਲ ਕਰਨ ਤੋਂ ਪਹਿਲਾਂ ਫਾਇਲ ਸੇਵ ਕਰੋ। ਟਰਮਿਨਲ ਉੱਤੇ ਜਾਓ। ਜਾਵਾਕ helloworld ਡੋਟ ਜਾਵਾ ਦੀ ਵਰਤੋਂ ਕਰਕੇ ਫਾਇਲ ਕੰਪਾਇਲ ਕਰੋ। ਜਿਵੇਂ ਕਿ ਅਸੀਂ ਵੇਖਿਆ ਬਿਨਾਂ ਕਿਸੇ ਐਰਰ ਦੇ ਫਾਇਲ ਕੰਪਾਇਲ ਹੋ ਗਈ ਹੈ। ਹੁਣ ਜਾਵਾ helloworld ਕਮਾਂਡ ਦੀ ਵਰਤੋਂ ਕਰਕੇ ਪ੍ਰੋਗਰਾਮ ਰਨ ਕਰੋ ਅਤੇ ਅਸੀਂ ਆਉਟਪੁਟ ਵੇਖਦੇ ਹਾਂ ਮਾਈ ਫਰਸਟ ਜਾਵਾ ਪ੍ਰੋਗਰਾਮ। ਇਸ ਤਰ੍ਹਾਂ ਜਾਵਾ ਵਿੱਚ ਐਰਰਸ ਨੂੰ ਹੈਂਡਲ ਕੀਤਾ ਜਾਂਦਾ ਹੈ। ਜਿਵੇਂ ਜਿਵੇਂ ਅਸੀਂ ਅੱਗੇ ਵਧਾਂਗੇ ਅਸੀਂ ਐਰਰਸ ਦੇ ਬਾਰੇ ਹੋਰ ਸਿੱਖਾਂਗੇ। ਹੁਣ ਅਸੀਂ ਵੇਖਾਂਗੇ ਕਿ ਜਾਵਾ ਵਿੱਚ ਨੇਮਿੰਗ ਕਨਵੇਂਸ਼ਨ ਕੀ ਹੈ। ਕਲਾਸ ਨੇਮ ਕੈਮਲ ਕੇਸ ਵਿੱਚ ਹੋਣਾ ਚਾਹੀਦਾ ਹੈ, ਜਿਸ ਦਾ ਮਤਲਬ ਹੈ ਕਿ ਹਰ ਇੱਕ ਨਵੇਂ ਸ਼ਬਦ ਦੀ ਸ਼ੁਰੂਆਤ ਅਪਰ ਕੇਸ ਵਲੋਂ ਹੁੰਦੀ ਹੈ। ਜਿਵੇਂ ਕਿ ਕਲਾਸ ਹੈਲੋਵਰਲਡ, ਕਲਾਸ ਚੇਸਗੇਮ। ਇਸ ਲਈ ਹੈਲੋ ਦਾ H ਅਤੇ ਵਰਲਡ ਦਾ W ਅਪਰ ਕੇਸ ਵਿੱਚ ਹੈ। ਇਸ ਪ੍ਰਕਾਰ ਚੇਸ ਅਤੇ ਗੇਮ ਦੇ C ਅਤੇ G ਅਪਰ ਕੇਸ ਵਿੱਚ ਹਨ। ਮੇਥਡ ਨੇਮ ਮਿਕਸਡ ਕੇਸ ਵਿੱਚ ਹੋਣਾ ਚਾਹੀਦਾ ਹੈ, ਜਿਸ ਦਾ ਮਤਲਬ ਹੈ ਕਿ ਪਹਿਲਾ ਸ਼ਬਦ ਲੋਅਰ ਕੇਸ ਵਲੋਂ ਸ਼ੁਰੂ ਹੋਣਾ ਚਾਹੀਦਾ ਹੈ ਅਤੇ ਸਾਰੇ ਨਵੇਂ ਸ਼ਬਦ ਅਪਰ ਕੇਸ ਦੇ ਨਾਲ ਸ਼ੁਰੂ ਕਰਨੇ ਚਾਹੀਦੇ ਹਨ। ਅਤੇ ਮੇਥਡ ਨੇਮ ਇੱਕ ਕਿਰਿਆ ਹੋਣੀ ਚਾਹੀਦੀ ਹੈ। ਉਦਾਹਰਨ ਲਈ showString main goToHelp। ਇੱਥੇ show ਦਾ S ਲੋਅਰ ਕੇਸ ਵਿੱਚ ਹੈ, ਜਦੋਂ ਕਿ string ਦਾ S ਅਪਰ ਕੇਸ ਵਿੱਚ ਹੈ। ਵੇਰਿਏਬਲ ਨੇਮ ਡਿਜਿਟਸ ਦੇ ਨਾਲ ਸ਼ੁਰੂ ਨਹੀਂ ਹੋਣੇ ਚਾਹੀਦੇ ਹਨ। ਅਸੀਂ ਆਪਣੀ ਕਲਾਸ, ਮੇਥਡ ਜਾਂ ਵੇਰਿਏਬਲ ਨੇਮ ਲਈ ਕੀਵਰਡਸ ਦੀ ਵਰਤੋਂ ਨਹੀਂ ਕਰ ਸਕਦੇ। ਉਦਾਹਰਨ ਲਈ ਇਨ੍ਹਾਂ ਕੀਵਰਡਸ ਦੀ ਵਰਤੋਂ ਨਹੀਂ ਕਰ ਸਕਦੇ ਜਿਵੇਂ ਕਿ ਪਬਲਿਕ, ਪ੍ਰਾਈਵੇਟ, ਵੋਇਡ, ਸਟੈਟਿਕ ਆਦਿ। ਤਾਂ ਇਸ ਟਿਊਟੋਰਿਅਲ ਵਿੱਚ ਅਸੀਂ ਇੱਕੋ ਜਿਹੇ ਜਾਵਾ ਪ੍ਰੋਗਰਾਮ ਲਿਖਣਾ, ਕੰਪਾਇਲ ਕਰਨਾ ਅਤੇ ਰਨ ਕਰਨਾ ਸਿੱਖਿਆ। ਇਸ ਦੇ ਨਾਲ ਹੀ ਜਾਵਾ ਵਿੱਚ ਵਰਤੇ ਜਾਣ ਵਾਲੇ ਨੇਮਿੰਗ ਕਨਵੇਂਸ਼ਨ ਵੇਖੇ ਹਨ। ਆਪਣੀ ਜਾਣਕਾਰੀ ਚੈੱਕ ਕਰਨ ਲਈ ਜਾਵਾ ਫਾਈਲਨੇਮ ਐਂਡ ਕਲਾਸ ਨੇਮ ਸ਼ੋਲਡ ਬੇ ਸਾਮੇ ਪ੍ਰਿੰਟ ਕਰਨ ਲਈ ਇੱਕ ਸਰਲ ਜਾਵਾ ਪ੍ਰੋਗਰਾਮ ਲਿਖੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਦੇ ਬਾਰੇ ਵਿੱਚ ਜਿਆਦਾ ਜਾਣਕਾਰੀ ਲਈ spoken-tutorial.org/What is a Spoken Tutorial ਉੱਤੇ ਉਪਲੱਬਧ ਟਿਊਟੋਰਿਅਲ ਨੂੰ ਵੇਖੋ। ਇਹ ਸਪੋਕਨ ਟਿਊਟੋਰਿਅਲ ਪ੍ਰੋਜੇਕਟ ਬਾਰੇ ਮੁੱਢਲੀ ਜਾਣਕਾਰੀ ਦਿੰਦਾ ਹੈ।
ਜੇਕਰ ਤੁਹਾਡੇ ਕੋਲ ਠੀਕ ਬੈਂਡਵਿਡਥ ਨਹੀਂ ਹੈ ਤਾਂ ਤੁਸੀਂ ਇਸਨੂੰ ਡਾਉਨਲੋਡ ਕਰਕੇ ਵੇਖ ਸਕਦੇ ਹੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟੀਮ ਸਪੋਕਨ ਟਿਊਟੋਰਿਅਲ ਦੀ ਵਰਤੋਂ ਕਰਕੇ ਵਰਕਸ਼ਾਪਾਂ ਵੀ ਲਗਾਉਂਦੀ ਹੈ। ਆਨਲਾਈਨ ਟੈਸਟ ਪਾਸ ਕਰਨ ਵਾਲਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਂਦੇ ਹਨ। ਜ਼ਿਆਦਾ ਜਾਣਕਾਰੀ ਲਈ contact@spoken-tutorial.org ਤੇ ਲਿਖੋ। ਸਪੋਕਨ ਟਿਊਟੋਰਿਅਲ ਟਾਕ ਟੂ ਅ ਟੀਚਰ ਪ੍ਰੋਜੇਕਟ ਦਾ ਹਿੱਸਾ ਹੈ। ਇਹ ਭਾਰਤ ਸਰਕਾਰ ਦੀ MHRD ਮਿਨਿਸਟਰੀ ਦੇ ਨੈਸ਼ਨਲ ਮਿਸ਼ਨ ਆਫ ਐਜੂਕੇਸ਼ਨ ਥ੍ਰੋ ICT ਰਾਹੀਂ ਸੁਪੋਰਟ ਕੀਤਾ ਗਿਆ ਹੈ। ਇਸ ਮਿਸ਼ਨ ਉੱਤੇ ਜ਼ਿਆਦਾ ਜਾਣਕਾਰੀ ਇਸ ਲਿੰਕ ਉੱਤੇ ਉਪਲੱਬਧ ਹੈ। spoken-tutorial.org/nmeict-intro ਅਸੀਂ ਇਸ ਟਿਊਟੋਰਿਅਲ ਦੇ ਅੰਤ ਉੱਤੇ ਆ ਗਏ ਹਾਂ। ਇਹ ਸਕਰਿਪਟ ਹਰਮੀਤ ਸੰਧੂ ਦੁਆਰਾ ਅਨੁਵਾਦਿਤ ਹੈ। IIT ਬੰਬੇ ਵੱਲੋਂ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਧੰਨਵਾਦ।